ਅੱਜ ਮਿਤੀ 15 ਅਕਤੂਬਰ 2021 ਦਿਨ ਸ਼ੁੱਕਰਵਾਰ ਰੇਡੀਓ ਇੰਡੀਆ KRVA 1110 AM ਦੀ ਸਟੂਡੀਓ ਤੇ ਤਕਰੀਬਨ 4:16 ਹੋ ਚੁੱਕੇ ਹਨ। ਅੱਜ ਦੇ ਇਸ ਰੇਡੀਓ ਪ੍ਰੋਗਰਾਮ ਜੇ ਵਿਰਸੇ ਨੂੰ ਭੁੱਲ ਜਾਓਗੇ ਤਾਂ ਕੱਖਾਂ ਵਾਂਗੂ ਰੁੱਲ ਜਾਓਗੇ ਦੇ ਵਿੱਚ ਇਸ ਦੇ ਹੋਸਟ ਜਗਮੋਹਨ ਸਿੰਘ ਜੀ ਨਾਲ ਸ਼ਾਮਲ ਹਨ। ਮੇਰੇ ਵੱਲੋਂ ਰੇਡੀਓ ਇੰਡੀਆ ਦੇ ਸਾਰੇ ਸਰੋਤਿਆਂ ਨੂੰ ਜੀ ਆਇਆਂ, ਸਤਿ ਸ੍ਰੀ ਅਕਾਲ। ਸਾਡੇ ਪ੍ਰੋਗਰਾਮ ਦੇ ਵਿੱਚ ਵੈਲਕਮ ਟੂ ਦੀ ਸ਼ੋ। ਇਹ ਜਿਹੜਾ ਸ਼ੋ ਅੱਜ ਸ਼ੁਰੂ ਕੀਤਾ ਹੈ, ਜੇ ਵਿਰਸੇ ਨੂੰ ਭੁੱਲ ਜਾਓਗੇ ਕੱਖਾਂ ਵਾਂਗ ਰੁੱਲ ਜਾਏਗੇ, 4 ਕਿਸ਼ਤਾਂ ਵਿੱਚ ਪੇਸ਼ ਕੀਤਾ ਜਾਵੇਗਾ। ਅੱਜ ਦੀ ਪਹਿਲੀ ਕਿਸ਼ਤ ਜਿਹੜੀ ਅੱਜ ਤੁਹਾਡੇ ਵਿੱਚ ਹਾਜ਼ਰ ਹੈ, ਜੋ ਅੱਜ ਚੱਲੇਗੀ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਹਰ ਸਾਲ 11 ਨਵੰਬਰ ਨੂੰ ਕੈਨੇਡਾ ਦੇ ਲੋਕ ਆਪਣੇ ਮੁਲਕ ਦੇ ਜੰਗੀ ਸ਼ਹੀਦਾਂ ਦੀ ਯਾਦਗਾਰ ਦੇ ਵਿੱਚ ਆਪਣੇ ਸੀਨੇ ਦੇ ਨਾਲ ਪੌਪੀ ਫਲਾਵਰ ਲਾ ਕੇ ਬੜੇ ਹੀ ਭਾਵਪੂਰਤ ਤਰੀਕੇ ਨਾਲ ਹਰ ਸਾਲ ਸ਼ਹਿਰਾਂ ਦੇ ਵਿੱਚ ਵੱਖਰੇ ਵੱਖਰੇ ਥਾਵਾਂ ਦੇ ਵਿੱਚ ਇੱਕ ਸ਼ਰਧਾਂਜਲੀ ਸਮਾਰੋਹ ਰਿਮੈਂਬਰੈਂਸ ਡੇ ਦੇ ਤਰੀਕੇ ਨਾਲ ਮਨਾਉਂਦੇ ਹਨ ਅਤੇ ਬੜੇ ਹੀ ਸੋਗਮਈ ਸੰਗੀਤ ਦੇ ਨਾਲ ਆਪਣੇ ਜੰਗੀ ਸ਼ਹੀਦਾਂ ਨੂੰ ਸ਼ਰਧਾਂਜਲੀ ਅਰਪਿਤ ਕਰਦੇ ਹਨ। ਸੋ ਇਹ ਬੜੇ ਗਮਗੀਨ ਮੌਕਾ ਹੁੰਦਾ ਹੈ ਜਿਸ ਵਿੱਚ ਬੜੇ ਹੀ ਭਾਰੀ ਤਰੀਕੇ ਨਾਲ ਜਿਹੜੇ ਕੈਨੇਡਾ ਦੇ ਲੋਕ ਸ਼ਾਮਲ ਹੁੰਦੇ ਹਨ ਤੇ ਖਾਸ ਕਰਕੇ ਜਿਹੜੀ ਵਰਲਡ ਵਾਰ ਫਸਟ ਦੇ ਸ਼ਹੀਦ ਹੈ ਉਹਨਾਂ ਨੂੰ ਯਾਦ ਉਸ ਤੋਂ ਲੈ ਕੇ ਹੁਣ ਤੱਕ ਯਾਦ ਕੀਤਾ ਜਾਂਦਾ ਹੈ। ਅੱਜ ਵੀ ਅਸੀਂ ਇਸੇ ਵਿਸ਼ੇ ਤੇ ਗੱਲਬਾਤ ਕਰਾਂਗੇ। ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਸਟੂਡੀਓ ਦੇ ਵਿੱਚ ਸ਼ਾਮਲ ਹਨ ਸਟੀਵਨਪੁਰੇਵਾਲ ਜੀ। ਸਟੀਵਨਪੁਰੇਵਾਲ ਜੋ ਕਿਸੇ ਜਾਣ ਪਛਾਣ ਦੇ ਮੁਤਾਜ ਨਹੀਂ, ਜੋ ਕਿ ਇੱਕ ਮਿਲਟਰੀ ਹਿਸਟੋਰੀਅਨ ਹਨ ਅਤੇ ਉਹ ਇਸ ਵੇਲੇ ਸਿਟੀ ਆਫ ਸਰੀ ਦੀ ਆਰਟਸ ਐਂਡ ਹੈਰੀਟੇਜ ਐਜੂਕੇਸ਼ਨ ਇੰਟਰਪ੍ਰੀਟੇਸ਼ਨ ਦਾ ਅਵਾਰਡ ਵੀ ਜਿੱਤਿਆ ਹੋਇਆ ਹੈ। ਤੇ ਸਟੀਵਨਪੁਰੇਵਾਲ ਜੀ ਨੇ ਕਿਤਾਬ ਲਿਖੀ ਹੈ ਜਿਸ ਦਾ ਸਿਰਲੇਖ ਹੈ ਡਿਊਟੀ ਆਨਰ ਇੱਜ਼ਤ, ਤੇ ਇਹ ਕਿਤਾਬ ਵੀ ਕਈ ਅਵਾਰਡ ਜਿੱਤ ਚੁੱਕੀ ਹੈ। ਜਿਹੜੀ ਇਸ ਕਿਤਾਬ ਦੇ ਵਿੱਚ ਪੂਰੀ ਤਫਸੀਲ ਦੇ ਨਾਲ ਸਟੀਵ ਜੀ ਨੇ ਲਿਖਿਆ ਕਿ ਪੰਜਾਬੀ ਫੌਜੀਆਂ ਦੀ ਕੀ ਸ਼ਮੂਲੀਅਤ ਸੀ ਪਹਿਲੀ ਜੰਗ ਦੇ ਵਿੱਚ ਤੇ ਕਿਸ ਤਰ੍ਹਾਂ ਉਹਨਾਂ ਦੀ ਬਹਾਦਰੀ ਦੀ ਦਾਸਤਾਨ, ਉਹਨਾਂ ਦੀ ਸੂਰਮਗਤੀ ਦੀ ਦਾਸਤਾਨ ਜਿਹੜੀ ਸਾਰੀ ਡਿਟੇਲ ਇਸ ਕਿਤਾਬ ਦੇ ਵਿੱਚ ਲਿਖੀ ਹੈ। ਕਿਵੇਂ ਜਿਹੜੇ ਪੰਜਾਬੀ ਲੋਕ ਸੀ ਬਰਤਾਨੀਆ ਦੀ ਗੋਰੀ ਸਰਕਾਰ ਦੇ ਥੱਲੇ ਯੂਰਪ ਦੇ ਵਿੱਚ, ਫਰਾਂਸ ਦੇ ਵਿੱਚ ਤੇ ਹੋਰ ਵੱਖਰੇ ਵੱਖਰੇ ਥਾਵਾਂ ਦੇ ਵਿੱਚ ਲੜੇ। ਤੇ ਬੜੇ ਕਮਾਲ ਦੀ ਗੱਲ ਹੈ, ਇਸ ਮੈਂ ਕਿਤਾਬ ਨੂੰ ਦੇਖ ਰਿਹਾ ਸੀ, ਇਸ ਕਿਤਾਬ ਦੇ ਵਿੱਚ ਪੂਰੀ ਤਫਸੀਲ ਲਿਖੀ ਹੈ ਕਿ ਕਿੰਨੇ ਫੌਜੀ ਕਿਸ ਜਗ੍ਹਾ ਜੋ ਪੰਜਾਬ 'ਚ ਸ਼ਾਮਲ ਹੋਏ ਸੀ। ਮੈਂ ਦੇਖ ਰਿਹਾ ਕਿ ਇਹ ਲਿਸਟ ਬਣੀ ਹੋਈ ਹੈ ਕਿਤਾਬ ਦੇ ਵਿੱਚ। ਜਲੰਧਰ ਡਿਵੀਜ਼ਨ ਦੇ ਵਿੱਚ ਜਿਹੜੇ ਜ਼ਿਲ੍ਹੇ ਸੀ, ਫਿਰੋਜ਼ਪੁਰ ਡਿਵੀਜ਼ਨ 'ਚੋਂ 20,539 ਸਿਪਾਹੀ, ਹੁਸ਼ਿਆਰਪੁਰ ਜ਼ਿਲ੍ਹੇ ਵਿੱਚੋਂ 21,153 ਜਵਾਨ, ਜਲੰਧਰ ਜ਼ਿਲ੍ਹੇ ਵਿੱਚੋਂ 16,404 ਜਵਾਨ, ਕਾਂਗੜਾ ਜ਼ਿਲ੍ਹੇ ਵਿੱਚੋਂ 17,113 ਜਵਾਨ, ਲੁਧਿਆਣੇ ਵਿੱਚੋਂ 23,141 ਜਵਾਨ, ਕੁੱਲ ਮਿਲਾ ਕੇ ਜਲੰਧਰ ਦੀ ਡਿਵੀਜ਼ਨ ਦੇ ਵਿੱਚੋਂ 98,550 ਜਵਾਨ ਸ਼ਾਮਲ ਹੋਏ। ਤੇ ਇਸ ਵਿੱਚ ਹੋਰ ਵੀ ਜਿਹੜੀਆਂ ਪੰਜਾਬ ਦੀਆਂ ਡਿਵੀਜ਼ਨ ਸ਼ਾਮਲ ਹਨ। ਸਟੀਵ ਜੀ, ਬੜੇ ਕਮਾਲ ਦੀ ਗੱਲ ਹੈ, ਤੁਸੀਂ ਲਿਖ ਰਹੇ ਹੋ ਡੇਰਾ ਗਾਜ਼ੀ ਖਾਨ, ਝੰਗ, ਲੈਲਪੁਰ, ਮਿੰਟਗੁਮਰੀ, ਇਹ ਕਿਹੜੇ ਪੰਜਾਬ ਦੀ ਗੱਲ ਕਰ ਰਹੇ ਹੋ? ਤੁਸੀਂ ਇਹਦੇ ਬਾਰੇ ਦੱਸੋਗੇ ਵਿਸਥਾਰ ਦੇ ਨਾਲ ਜਿਹੜੇ ਰੇਡੀਓ ਇੰਡੀਆ ਦੇ ਸਰੋਤਿਆਂ ਨੂੰ? Thank you firstly, Jagmohan, for having me on the show to speak to remembrance of our forefathers' service in the wars. These figures that I have tabulated in the book represent the figures for United Punjab, the Punjab province as it was inherited by the British from Maharaja Ranjit Singh's kingdom. So it includes, those figures include Hindu, Musliman and Sikh soldiers from the province. Now the province at that time during the British Raj was only 10% of the population of British India. But in the First World War, it sent 50% of the million combatants that were deployed in the First World War. And these Punjabis, they actually made up 45% of the infantry, 2/3 of cavalry, and nearly 80% of artillery. ਸਟੀਵ ਜੀ, ਬੜੀ ਅੱਛੀ ਜਾਣਕਾਰੀ ਤੁਸੀਂ ਸ਼ੇਅਰ ਕੀਤੀ। ਮੈਂ ਰੇਡੀਓ ਇੰਡੀਆ ਸਰੋਤਿਆਂ ਨੂੰ ਦੱਸ ਦੇਵਾਂ ਕਿ ਪੰਜਾਬ ਦੇ ਵਿੱਚੋਂ ਅੰਬਾਲਾ ਸਬ ਡਿਵੀਜ਼ਨ, ਜਿਹਦੇ ਵਿੱਚ ਅੰਬਾਲਾ, ਗੜਗਾਵਾਂ, ਹਿਸਾਰ, ਕਰਨਾਲ, ਰੋਹਤਕ ਤੇ ਸ਼ਿਮਲਾ ਸ਼ਾਮਲ ਸਨ, ਉੱਥੋਂ 86,112 ਫੌਜੀ ਸ਼ਾਮਲ ਹੋਏ। ਲਾਹੌਰ ਸਬ ਡਿਵੀਜ਼ਨ, ਜਿਹਦੇ ਵਿੱਚ ਅੰਮ੍ਰਿਤਸਰ, ਗੁਜਰਾਂਵਾਲਾ, ਗੁਰਦਾਸਪੁਰ, ਲਾਹੌਰ ਤੇ ਸਿਆਲਕੋਟ ਜ਼ਿਲ੍ਹਾ ਸੀ, ਇਹਦੇ ਵਿੱਚ 83,647 ਫੌਜੀ ਸ਼ਾਮਲ ਹੋਏ। ਮੁਲਤਾਨ ਸਬ ਡਿਵੀਜ਼ਨ, ਜਿਹਦੇ ਵਿੱਚ ਡੇਰਾ ਗਾਜ਼ੀ ਖਾਨ, ਝੰਗ, ਲੈਲਪੁਰ, ਮਿੰਟਗੁਮਰੀ, ਮੁਲਤਾਨ ਤੇ ਮੁਜ਼ੱਫਰਗੜ੍ਹ ਜ਼ਿਲ੍ਹੇ ਸ਼ਾਮਲ ਸਨ। ਇਸ ਵਿੱਚੋਂ ਕੁੱਲ ਮਿਲਾ ਕੇ 20,012 ਸਿਪਾਹੀ ਸ਼ਾਮਲ ਹੋਏ।
ਤੇ ਰਾਵਲਪਿੰਡੀ ਦੀ ਜੋ ਸਬ ਡਿਵੀਜ਼ਨ ਸੀ ਜਿਸ ਦੇ ਵਿੱਚ ਜ਼ਿਲ੍ਹੇ ਸਨ ਅਟਕ, ਗੁਜਰਾਤ, ਜੇਹਲਮ, ਮੀਆਂਵਾਲੀ, ਰਾਵਲਪਿੰਡੀ, ਸ਼ਾਹਪੁਰ, ਇੱਥੋਂ ਕੁੱਲ ਮਿਲਾ ਕੇ 1,34,859 ਜਿਹੜੇ ਸਿਪਾਹੀ ਸ਼ਾਮਲ ਹੋਏ। ਕੁੱਲ ਮਿਲਾ ਕੇ ਪੰਜਾਬ ਦੇ ਵਿੱਚੋਂ 4,23,180 ਫੌਜੀ ਸ਼ਾਮਲ ਹੋਏ। ਇਸ ਦੇ ਨਾਲ ਨਾਲ ਜਿਹੜੀਆਂ ਪ੍ਰਿੰਸਲੀ ਸਟੇਟਸ ਹਨ, ਰਿਆਸਤਾਂ ਸੀਗੀਆਂ ਪਟਿਆਲਾ, ਜੀਂਦ, ਨਾਭਾ, ਕਪੂਰਥਲਾ, ਬਹਾਵਲਪੁਰ, ਮਲੇਰਕੋਟਲਾ, ਫਰੀਦਕੋਟ, ਦੁਜਾਨਾ, ਸਿਮਰੌਰ, ਮੰਡੀ, ਕਲਸੀਆ, ਚੰਬਾ, ਪਟੌਦੀ, ਲੋਹਾਰੂ ਤੇ ਸਕੇਤ। ਇਹਦੇ ਵਿੱਚੋਂ 75,563 ਫੌਜੀ ਸ਼ਾਮਲ ਹੋਏ। ਕੁੱਲ ਮਿਲਾ ਕੇ ਜਿਹੜੀ ਇਹ ਭਰਤੀ ਸੀ 4,98,560 ਸਿਪਾਹੀਆਂ ਦੀ ਸੀ। ਮੈਨੂੰ ਬੜੀ ਹੈਰਾਨੀ ਹੋਈ, ਮੈਂ ਸੋਚਦਾ ਸੀ ਕਿ 10-20-50,000 ਲੋਕ ਸ਼ਾਮਲ ਹੋਏ ਹੋਣਗੇ। ਜਦੋਂ ਕਿਤਾਬ ਪੜ੍ਹੀ ਅੱਖਾਂ ਖੁੱਲ ਗਈਆਂ। ਬੜੀ ਹੈਰਾਨੀ ਦੀ ਗੱਲ ਕਿ 5 ਲੱਖ ਸੋਲਜਰ, 5 ਲੱਖ ਦੇ ਕਰੀਬ ਪੰਜਾਬ ਦੇ ਵਿੱਚੋਂ ਭਰਤੀ ਹੋਏ। ਇਹ ਜਿਹੜਾ ਪੰਜਾਬ ਉਹ ਪੰਜਾਬ ਨਹੀਂ ਹੈ ਸਟੀਵ ਜੀ ਹੁਣਾਂ ਨੇ ਦੱਸਿਆ ਵੀ ਜਿਹੜਾ ਅੱਜ ਵਾਹਗਾ ਬਾਰਡਰ ਤੋਂ ਲੈ ਕੇ ਅੰਬਾਲੇ ਤੱਕ ਫਿਨਿਸ਼ ਹੋ ਜਾਂਦਾ। ਇਹ ਉਹ ਪੰਜਾਬ ਸੀ ਜਿਹੜਾ ਜੀਂਦ ਤੋਂ ਲੈ ਕੇ ਜਮਰਾਵ ਤੱਕ ਚੱਲਦਾ ਸੀ। ਇਹ ਉਹ ਪੰਜਾਬ ਸੀ ਜਿਹਦੇ ਵਿੱਚ ਜਿਸ ਵੇਲੇ 70 ਸਾਲ ਜਿਹੜੇ ਸਿੱਖ ਮਿਲਸਾਂ ਸੀ ਉਹਨਾਂ ਦੇ ਘੋੜੇ ਬੇਕਾਬੂ ਦੌੜਦੇ ਰਹੇ, ਜਿਨ੍ਹਾਂ ਦਾ ਇਨਫਲੂਐਂਸ ਗੁੜਗਾਮ ਤੋਂ ਜੀਂਦ ਤੋਂ ਲੈ ਕੇ ਜਮਰਾਵ ਤੱਕ ਚੱਲਦਾ ਸੀ। ਉਹਦੇ ਵਿੱਚ ਸਾਰੇ ਜ਼ਿਲ੍ਹੇ ਸ਼ਾਮਲ ਸਨ ਤੇ ਬ੍ਰਿਟਿਸ਼ ਰਾਜ ਨੇ ਜਦੋਂ ਅਨੈਕਸ ਕੀਤਾ ਉਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਤੇ ਨਾਲ ਸਿੱਖ ਰਿਆਸਤਾਂ ਦੇ ਪਟਿਆਲਾ, ਨਾਭਾ, ਫਰੀਦਕੋਟ ਅਤੇ ਜੀਂਦ ਦੇ ਸਾਰੇ ਇਲਾਕੇ ਸ਼ਾਮਲ ਸਨ। ਇਹ ਸੀ ਪੰਜਾਬ। ਉਹਦੇ ਵਿੱਚ ਜਿਹੜੇ 5 ਲੱਖ ਸਿਪਾਹੀ ਸ਼ਾਮਲ ਹੋਏ ਇਹਦੇ ਵਿੱਚ ਹਿੰਦੂ, ਸਿੱਖ, ਮੁਸਲਮਾਨ ਇਹ ਸਾਰੇ ਲੋਕ ਸੀ। ਇਕੱਲੇ ਸਿੱਖ ਸੀ ਪਰ ਪੰਜਾਬੀ ਸੋਲਜਰ ਸੀ। ਤੇ ਨਾਲ ਹੈਰਾਨੀ ਦੀ ਗੱਲ ਇਹ ਆ ਵੀ ਉਸ ਵੇਲੇ ਦਾ ਪੰਜਾਬ ਜਿਹਦੇ ਵਿੱਚ ਸਾਰੇ ਜ਼ਿਲ੍ਹੇ ਤੁਹਾਨੂੰ ਮੈਂ ਦੱਸਿਆ ਸੀ ਸ਼ਾਮਲ ਸੀ, ਇਹ 10% ਆਬਾਦੀ ਸੀ ਬ੍ਰਿਟਿਸ਼ ਇੰਡੀਆ ਦਾ। ਪਰ ਇਹਨਾਂ ਨੇ ਇਹ ਵੀ ਸਾਨੂੰ ਦੱਸਿਆ ਕਿ 10% ਆਬਾਦੀ ਹੋਣ ਦੇ ਬਾਵਜੂਦ ਵੀ 50% ਜਿਹੜੇ ਫੌਜੀ ਸੀ ਉਹ ਇਸ ਇਲਾਕੇ ਦੇ ਵਿੱਚੋਂ ਸ਼ਾਮਲ ਹੋਏ ਉਸ ਜੰਗ ਦੇ ਵਿੱਚ। ਸੋ ਸਟੀਵ ਜੀ ਜਿਹੜੀ ਤੁਹਾਡੀ ਕਿਤਾਬ ਹੈ ਇਹਦੇ ਵਿੱਚ ਜਿਹੜੇ ਪੰਜਾਬੀ ਸਿਪਾਹੀ ਸੀ ਉਸ ਦੇ ਵਿੱਚੋਂ ਕਾਫੀ ਸਿੱਖ ਸਿਪਾਹੀ ਸੀ, ਉਹਨਾਂ ਦਾ ਰੋਲ ਤੁਸੀਂ ਸਾਰਾ ਜਿਹੜਾ ਇਹਦੇ ਵਿੱਚ ਰਿਸਰਚ ਕਰਕੇ ਲਿਖਿਆ। ਤੇ ਮੈਨੂੰ ਲੱਗਦਾ ਵੀ ਤੁਸੀਂ ਜਦੋਂ ਯੂਕੇ ਵਿੱਚ ਗਰੋ ਅਪ ਹੋ ਰਹੇ ਹੋਵੋਗੇ ਉਦੋਂ ਇਹ ਰਿਸਰਚ ਕੀਤੀ ਹੋਣੀ ਹੈ। ਤੇ ਤੁਸੀਂ 2018 ਦੇ ਵਿੱਚ ਕਿਤਾਬ ਜਾਰੀ ਕੀਤੀ ਆ, ਇਹ ਰਿਲੀਜ਼ ਕੀਤੀ ਆ ਜਦੋਂ ਕਿ 100 ਸਾਲਾ ਸ਼ਤਾਬਦੀ ਸੀ ਪਹਿਲੀ ਸੰਸਾਰ ਜੰਗ ਦੀ। ਖਾਲਸਾ ਦੀਵਾਨ ਸੁਸਾਇਟੀ ਗੁਰਦੁਆਰਾ ਸਾਹਿਬ ਤੁਸੀਂ ਕੀਤੀ ਸੀ। ਉਸ ਵੇਲੇ ਉੱਥੇ ਡਿਫੈਂਸ ਮਿਨਿਸਟਰ ਹਰਜੀਤ ਸਿੰਘ ਸੱਜਣ ਵੀ ਮੌਜੂਦ ਸੀ। ਤੇ ਹੁਣ ਤੁਸੀਂ ਚਾਹੁੰਦੇ ਆ ਕਿ ਇਹ ਜਿਹੜੀ ਕਿਤਾਬ ਹੈ ਇੱਕ ਕੰਟਰੀ ਦੇ ਵਿੱਚ ਜਿਹੜੇ ਪੋਲੀਟੀਕਲ ਬੰਦੇ ਆ ਜਾਂ ਖਾਸ ਕਰਕੇ ਮੈਂਬਰ ਪਾਰਲੀਮੈਂਟਸ ਉਹਨਾਂ ਨੂੰ ਦਿੱਤੀ ਜਾਵੇ। ਪਰ ਇਹ ਤਾਂ ਸਾਰੀ ਜਿਹੜੀ ਗੱਲਬਾਤ ਹੈ ਗੋਰਾ ਸਰਕਾਰ ਦੇ ਥੱਲੇ ਜਿਹੜੇ ਆਪਣੇ ਲੋਕ ਲੜੇ ਸੀ, ਇਹ ਤਾਂ ਬ੍ਰਿਟਿਸ਼ ਸਬਜੈਕਟ ਸੀ ਉਸ ਵੇਲੇ, ਉਹਨਾਂ ਲਈ ਲੜੇ ਸੀ। ਇਹ ਜਿਹੜੀ ਸਟੋਰੀ ਆ ਕੈਨੇਡਾ ਦੀ ਕੀ ਇੰਪੋਰਟੈਂਸ ਹੈ? ਇਹ ਤਾਂ ਲੋਕ ਪੰਜਾਬ ਦੇ ਸੀ ਤੇ ਯੂਰਪ ਦੇ ਵਿੱਚ ਲੜਾਈ ਹੋਈ ਹੈ, ਕੈਨੇਡਾ ਇਹਨਾਂ ਦਾ ਕੀ ਰੋਲ ਹੈ? ਪਲੀਜ਼ ਸਾਨੂੰ ਇਹਦੇ ਬਾਰੇ ਜਾਣਕਾਰੀ ਦਿਓਗੇ? Jagmohan, so as you say, Punjabis were fighting for the Gora Sarkar. Let's be clear, the Gora Sarkar, through this country's British heritage and specifically the British parliamentary system, which has the Queen at its head, is the colonial system that we have in government today. So Queen Elizabeth II, the Queen of Canada, is the granddaughter of King George V, who was the King of Canada at the time of World War I. So it's important to remind Canadians and the Queen's representatives, that's ministers and members of Parliament in Ottawa, of the sacrifices our forefathers made for the apparatus of this country's democracy and freedoms. It was done at Queen Elizabeth's grandfather's behest in 1914. ਸੋ ਸਟੀਵ ਜੀ ਤੁਹਾਡਾ ਕਹਿਣ ਦਾ ਮਤਲਬ ਵੀ ਜਿਹੜੇ 1914 ਦੀ ਜਿਹੜੀ ਸਥਿਤੀ ਉਹ ਅੱਜ ਵਾਲੀ ਨਹੀਂ ਸੀ। ਤੁਸੀਂ ਇਹ ਕਹਿ ਰਹੇ ਹੋ ਵੀ ਅੱਜ ਕੈਨੇਡਾ ਜਿਸ ਮੁਲਕ ਦੇ ਵਿੱਚ ਮਨਾਜ਼ ਕਰਦੇ ਆ, ਇੱਥੇ ਸੈਟਲ ਹੋਏ ਆ, ਇੱਥੇ ਮਾਣ ਕਰ ਰਹੇ ਆ, ਆਪਣੀ ਜ਼ਿੰਦਗੀਆਂ ਮਾਣ ਰਹੇ ਆ, ਇਹ ਮੁਲਕ ਅੱਜ ਵੀ ਜਿਹੜਾ ਕਿੰਗ ਜੋਰਜ ਪੰਚਮ ਹੈ ਉਹਦੀ ਜਿਹੜੀ ਗ੍ਰੈਂਡ ਡਾਟਰ ਆ ਉਹ ਕੁਈਨ ਐਲਿਜ਼ਬeth ਉਹਦੀ ਕਨਸਟੀਟਿਊਸ਼ਨ ਹੈਡ ਉਹ ਹੈ। ਤੇ ਇਸ ਵੇਲੇ ਜਦੋਂ 1914 ਦਾ ਸਮਾਂ ਸੀ ਉਸ ਵੇਲੇ ਆਸਟ੍ਰੇਲੀਆ ਵੀ ਡੋਮੀਨੀਅਨ ਸੀ, ਕੈਨੇਡਾ ਵੀ ਡੋਮੀਨੀਅਨ ਸੀ ਤੇ ਇੰਡੀਆ ਇੱਕ ਕਾਲੋਨੀ ਸੀ। ਸੋ ਸਾਰੇ ਕਿੰਗ ਜੋਰਜ ਦੇ ਥੱਲੇ ਸੀ। ਸੋ ਤੁਹਾਡਾ ਕਹਿਣ ਦਾ ਮਤਲਬ ਵੀ ਇਹ ਸਾਰੇ ਇੱਕ ਹੀ ਰਾਜ ਦਾ ਹਿੱਸਾ ਸੀਗੇ, ਨਾ ਕਿ ਇਕੱਲੇ ਲੜ ਰਹੇ ਸੀ। ਇਹੀ ਤੁਸੀਂ ਕਹਿਣਾ ਚਾਹੁੰਦੇ ਪੰਜਾਬੀ ਸਰੋਤਿਆਂ ਨੂੰ ਜੀ? So yes, at that time the empire was one, and what we have to remember is that there was a connection between Britain, Canada, Australia and India. And there is a picture in my book of King George V. Steve, ਇੱਕ ਸੈਕਿੰਡ, ਮੈਂ ਤੁਹਾਡੀ ਕਿਤਾਬ ਦੇ ਵਿੱਚ ਮੈਂ ਆਇਆ, ਇੱਥੇ ਦੇਖ ਰਿਹਾ ਕਿ ਕਿੰਗ ਜੋਰਜ ਪੰਚਮ ਨੇ ਦਸਤਾਰ ਸਜਾਈ ਹੋਈ ਹੈ, ਪੱਗ ਬੰਨੀ ਹੋਈ ਹੈ ਤੇ ਉਹਦੇ ਵਿੱਚ ਤੁਸੀਂ ਸ਼ਬਦ ਵੀ ਪਾਏ ਹੋਏ ਆ। ਜਿਹੜਾ ਕਿੰਗ ਜੋਰਜ V ਸੀਗਾ ਉਹਨੇ ਪੰਜਾਬੀ ਲੋਕਾਂ ਨੂੰ
फौजियों ਨੂੰ ਕੀ ਅਪੀਲ ਕੀਤੀ ਹੈ ਕੀ ਰਿਲੇਸ਼ਨਸ਼ਿਪ ਹੈ ਤੁਹਾਡੀ ਕਿਤਾਬ ਦੇ ਵਿੱਚ ਇਸ ਖਾਸ ਕਰਕੇ ਇਹ ਜਿਹੜੀ ਪੱਗ ਵਾਲੀ ਤੇ ਇੱਕ ਮਿਲਟਰੀ ਯੂਨੀਫਾਰਮ ਦੇ ਵਿੱਚ ਕਿੰਗ ਜੋਰਜ ਦੀ ਤੁਸੀਂ ਪਿਛਲੇ ਸਮੇਂ ਦੇ ਵਿੱਚ ਵੈਨਕੂਵਰ ਸਨ ਅਖਬਾਰ ਦੇ ਵਿੱਚ ਵੀ ਬੜਾ ਵੱਡਾ ਇਸ਼ਤਿਹਾਰ ਛਾਪਿਆ ਸੀ ਇਹਦਾ ਕੀ ਰਿਲੇਸ਼ਨਸ਼ਿਪ ਹੈ ਕਿਉਂ ਛਾਪੀ ਕਿਉਂ ਪਾਈ ਕਿਤਾਬ ਦੇ ਵਿੱਚ ਤੁਸੀਂ ਜੀ So as I was saying, the connection between the countries, whether it was England, Canada, Australia, and India, was under the empire a very close relationship. So when King George V was crowned king in London, he was also held a durbar in Delhi in 1911 to be crowned king emperor in India. Now he'd already visited India, was familiar when he was the Prince of Wales. He visited India in 1906. So the government in Britain was very familiar with the administration of British India, and the king himself had regiments named after him in India. He, in the picture that you see in the book, which I believe listeners will be able to see on Radio India's web page, Facebook page, the picture that you see there, he is dressed as the colonel-in-chief of a Punjabi cavalry unit. So this regiment was given the name King George's Own. So similarly, other regiments were given royal names. There was King George's Own 14th Sikhs. There was a regiment called the Duke of Connaught's Own 47th Sikhs. Now, the important point here is that the names of these regiments were the same. So in Canada as well. So the British Columbia Regiment, even today, is called the Duke of Connaught's Own. So there was these links, these imperial links between the crown, the throne, across the empire. And, it's one of these things where we tend to forget all of this. But when the British authorities ruled India through Westminster, the same authorities were ruling Canada. So when the war was declared in 1914, it was Westminster that declared war on Germany, and through what is often called the mother of all parliaments. And so when they declared war on Germany, Canada was also called to war because they took their orders from Westminster. So the issue though was in 1914, the only army ready to go to war was the Indian Army, because Canada and Australia didn't have a standing army at that time. So it was very important to the king to really rally Indian troops, because that was the only army that was available to the king to fight Germany once he declared war on Germany. So, and in India, all the soldiers were not conscripts, they were volunteers. So he really had to appeal to them. So in the book you'll see the speech that he uses to rally the Indian troops and really pull at the heartstrings of Punjabis. He understands the concept of Izzat. He speaks of Izzat, and he uses that word in a speech. So he was playing on building up this loyalty from the Indian troops, because at the same time the Komagata Maru incident was playing out. So there were some people that in India and across the world were debating whether the Indian troops should go into war. But the king was using some of his knowledge of Punjabi culture, knowledge of Punjabi honor and izzat to really compel Punjabis to enter the war. So Steve ji, ਤੁਸੀਂ ਜਿਹੜੇ ਰੇਡੀਓ ਇੰਡੀਆ ਦੇ ਪੰਜਾਬੀ ਬੋਲਣ ਵਾਲੇ ਸਰੋਤੇ ਜਾਂ ਪੰਜਾਬੀ ਸਮਝਣ ਵਾਲੇ ਸਰੋਤੇ ਆ, ਉਹਦੇ ਵਿੱਚ ਉਹਨਾਂ ਨੂੰ ਮੈਂ ਪੰਜਾਬੀ 'ਚ ਦੱਸਦਾ ਕਿ ਸਟੀਵ ਉਹਨਾਂ ਨੂੰ ਮੇਰੇ ਗੱਲ ਦਾ ਜਵਾਬ ਦਿੱਤਾ ਵੀ ਪੰਜਾਬ ਦੇ ਵਿੱਚ ਹੀ ਕਿਉਂ ਇਹ ਜਿਹੜੀ ਫੌਜੀ ਵਰਦੀ ਦੇ ਵਿੱਚ ਪਾ ਕੇ ਇੱਕ ਕਰਨਲ ਇਨ ਚੀਫ ਦੀ ਵਰਦੀ ਪਾ ਕੇ ਜਿਹੜਾ ਕਿੰਗ ਜੋਰਜ ਪੰਚਮ ਸੀ ਉਹਨੇ ਪੰਜਾਬ ਦੇ ਸਿਪਾਹੀਆਂ ਨੂੰ ਕਿਉਂ ਅਪੀਲ ਕੀਤੀ, ਕੀ ਅਪੀਲ ਕੀਤੀ। ਇਸ ਕਿਤਾਬ ਦੇ ਵਿੱਚ ਮੈਂ ਦੱਸ ਦੇਣਾ ਚਾਹੁੰਦਾ ਕਿ ਇਸ ਪ੍ਰੋਗਰਾਮ ਤੋਂ ਬਾਅਦ ਜਿਹੜੇ ਪੇਜਾਂ ਦਾ ਅਸੀਂ ਜ਼ਿਕਰ ਕਰ ਰਹੇ ਹਾਂ ਇਹ ਪਿਕਚਰ ਰੇਡੀਓ ਇੰਡੀਆ ਦੀ ਵੈਬਸਾਈਟ ਤੇ ਫੇਸਬੁੱਕ ਪੇਜਸ ਦੇ ਉੱਤੇ ਪਾ ਦਿੱਤੇ ਜਾਣਗੇ। ਮੈਂ ਜਦੋਂ ਕਿਤਾਬ ਪੜ੍ਹੀ ਇਹਦੇ 'ਚ ਬੜੀ ਜ਼ਬਰਦਸਤ ਤਰੀਕੇ ਨਾਲ ਉਹਨੇ ਕਿਹਾ, I look to all my Indian soldiers to uphold the izzat of British Raj against the aggressive, relentless enemy. ਕਿੰਗ ਜੋਰਜ ਪੰਜਮ ਪੰਜਾਬ ਦੇ ਲੋਕਾਂ ਨੂੰ ਕਹਿੰਦਾ ਕਿ ਸਾਡੀ ਇੱਜ਼ਤ ਤੁਸੀਂ ਬਚਾ ਸਕਦੇ ਹੋ, ਸਾਡੀ ਇੱਜ਼ਤ ਤੁਹਾਡੇ ਹੱਥ ਹੈ। ਇੱਕ ਇਹੋ ਜਿਹਾ ਅਗਰੈਸਿਵ, ਇੱਕ ਬੜੇ ਤਕੜੇ
ਜਰਮਨੀ ਨੂੰ ਬੜਾ ਵੱਡਾ ਸਮਝਦੇ ਸੀ, ਜਰਮਨੀ ਬਹੁਤ ਤਕੜਾ ਸੀ, ਉਹਨਾਂ ਨੂੰ ਪਤਾ ਸੀ ਇਹਨੇ ਹਰਾ ਦੇਣਾ, ਤੇ ਬੜੀਆਂ ਜਜ਼ਬਾਤੀ ਅਪੀਲਾਂ ਕੀਤੀਆਂ ਉਹਨੇ ਆ ਕੇ ਪੰਜਾਬ ਦੇ ਲੋਕਾਂ ਨੂੰ ਵੀ ਫੌਜ ਵਿੱਚ ਭਰਤੀ ਪਹੁੰਚਾਓ। ਜੇ ਕੋਈ ਬੰਦਾ ਸਾਡੀ ਇੱਜ਼ਤ ਆਬਰੂ ਬਚਾ ਸਕਦਾ ਯੂਰਪ ਦੇ ਵਿੱਚ ਤਾਂ ਉਹ ਕੇਵਲ ਪੰਜਾਬ ਦੇ ਸਿਪਾਹੀ ਹੀ ਬਚਾ ਸਕਦੇ ਆ। ਉਹਦਾ ਅਸਰ ਵੀ ਹੋਇਆ। ਪਰ ਸਟੀਵ ਜੀ ਤੁਸੀਂ ਮੈਨੂੰ ਇਹ ਵੀ ਦੱਸਿਆ ਵੀ ਇਹ ਅਪੀਲ ਇਸ ਤਰ੍ਹਾਂ ਹੋਈ, ਇਹਦੀ ਬੈਕਗਰਾਉਂਡ ਹਿਸਟੋਰੀਕਲ ਇਹ ਆ ਕਿ ਜਿਹੜੇ ਕਿੰਗ ਜੋਰਜ ਪੰਚਮ ਸੀ ਉਹ ਬਚਪਨ ਦੇ ਵਿੱਚ 1906 ਦੇ ਵਿੱਚ ਇੰਡੀਆ ਦੇ ਵਿੱਚ ਗਏ ਸੀ ਤੇ ਉਹਨਾਂ ਨੇ 1911 ਵਿੱਚ ਦਿੱਲੀ ਦਰਬਾਰ ਲਾਇਆ ਸੀ। ਤੇ ਹਿਸਟਰੀ ਇਹ ਆ ਵੀ ਜਿਹੜੇ ਉਹਨਾਂ ਦੇ ਰਾਇਲ ਨੇਮ ਸੀ ਉਹਨਾਂ ਦੇ ਨਾਮਾਂ ਦੇ ਉੱਤੇ ਉਹਦੀਆਂ ਆਪਣੀਆਂ ਅਰੇਂਜਮੈਂਟ ਸੀਗੀਆਂ, ਜਿਵੇਂ ਕਿ ਕਿੰਗ ਜੋਰਜ ਦੀਆਂ ਆਪਣੀਆਂ 14 ਸਿੱਖ 47 ਸਿੱਖ ਉਹਨਾਂ ਦੀਆਂ ਅਰੇਂਜਮੈਂਟ ਸੀਗੀਆਂ, ਉਹਨਾਂ ਦੇ ਨਾਮਾਂ ਦੇ ਉੱਤੇ ਰੱਖੀਆਂ ਹੋਈਆਂ। ਸਿਮਿਲਰਲੀ ਉਹਨਾਂ ਨਾਵਾਂ ਦੇ ਉੱਤੇ ਕੈਨੇਡਾ ਦੇ ਵਿੱਚ ਵੀ ਉਹਨਾਂ ਦੇ ਅਰੇਂਜਮੈਂਟਸ ਵਿੱਚ ਰੱਖੀਆਂ ਹੋਈਆਂ ਸੀਗੀਆਂ। ਸੋ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀ ਪ੍ਰਿੰਸਲੀ ਸਟੇਟਸ ਨੂੰ, ਉਹਨਾਂ ਸਾਰਿਆਂ ਲੋਕਾਂ ਨੂੰ ਇੱਕ ਜ਼ਬਰਦਸਤ ਅਪੀਲ ਕੀਤੀ ਵੀ ਕਿਰਪਾ ਕਰਕੇ ਸਾਡੇ ਕੋਲ ਆਓ, ਸਾਡੇ ਨਾਲ ਮਦਦ ਕਰੋ, ਇਸ ਰਾਜ ਦੀ ਇੱਜ਼ਤ ਜਿਹੜੀ ਆ ਉਹਦੀ ਤੁਸੀਂ ਉਹ ਰਾਖੀ ਕਰ ਸਕਦੇ ਆ। ਇਹ ਕਨੈਕਸ਼ਨ ਸੀ ਉਸ ਵੇਲੇ ਕੈਨੇਡਾ, ਆਸਟ੍ਰੇਲੀਆ ਤੇ ਜਿਹੜਾ ਹਿੰਦੁਸਤਾਨ, ਇੰਗਲੈਂਡ, ਕਾਮਨਵੈਲਥ ਕੰਟਰੀਜ਼, ਇਹ ਇੱਕ ਸਟੇਟ ਦੇ ਥੱਲੇ ਰਨ ਹੁੰਦਾ ਸੀ। ਜਿਹੜੇ ਲੜਾਈ ਦੇ ਵਿੱਚ ਜਾਣ ਦੇ ਆਰਡਰ ਸੀ ਉਹ ਨਿਊ ਵੈਸਟਮਿਨਿਸਟਰ ਤੋਂ ਜਾਰੀ ਹੁੰਦੇ ਸੀ ਤੇ ਉੱਥੋਂ ਹੀ ਜਾਰੀ ਹੋਏ। ਉਸੇ ਆਰਡਰ ਦੇ ਅਧੀਨ ਕੈਨੇਡਾ, ਆਸਟ੍ਰੇਲੀਆ ਤੇ ਹੋਰ ਜਿਹੜੇ ਕਾਮਨਵੈਲਥ ਕੰਟਰੀ ਸੀ ਇਸ ਜੰਗ ਦੇ ਵਿੱਚ ਆਏ। ਅਸੀਂ ਫੇਰ ਪ੍ਰੋਗਰਾਮ ਜੇ ਵਿਰਸੇ ਨੂੰ ਭੁੱਲ ਜਾਓਗੇ, ਕੱਖਾਂ ਵਾਲ ਨੂੰ ਰੁਲ ਜਾਓਗੇ ਬ੍ਰੇਕ ਤੋਂ ਬਾਅਦ ਸ਼ਾਮਲ ਹਾਂ ਸਟੀਵ ਪੁਰੇਵਾਲ ਨਾਲ। ਰੇਡੀਓ ਇੰਡੀਆ ਦੇ ਸਰੋਤਿਆਂ ਨੂੰ ਇੱਕ ਵਾਰ ਫਿਰ ਜੀ ਆਇਆਂ ਨੂੰ। ਸਟੀਵ ਜੀ, ਬ੍ਰੇਕ ਤੋਂ ਪਹਿਲਾਂ ਤੁਸੀਂ ਗੱਲ ਕਰ ਰਹੇ ਸੀਗੇ ਵੀ ਕਿੰਗ ਜੋਰਜ ਪੰਚਮ ਨੇ ਇੱਕ ਬੜੀ ਪਾਵਰਫੁਲ ਅਪੀਲ ਕੀਤੀ, ਉਹਨਾਂ ਨੇ ਦਸਤਾਰ ਸਜਾਈ, ਉਹਨਾਂ ਦੀ ਰਿਲੇਸ਼ਨਸ਼ਿਪ ਪੰਜਾਬ ਦੇ ਨਾਲ ਸੀ, ਉਹ ਪੰਜਾਬ ਦੇ ਸਿਪਾਹੀਆਂ ਦਾ ਮਾਈਂਡਸੈਟ ਚੰਗੀ ਤਰ੍ਹਾਂ ਸਮਝਦੇ ਸੀ। ਪਰ ਜਿਹੜਾ 1914 ਆ ਇੱਕ ਬੜਾ ਖਾਸ ਇਤਿਹਾਸ ਹੈ, ਖਾਸ ਰਿਲੇਸ਼ਨਸ਼ਿਪ ਆ। 1914 ਦੇ ਵਿੱਚ ਜਿਹੜੇ ਸੈਟਲਰ ਇੱਥੇ ਕੈਨੇਡਾ ਵਿੱਚ ਆਏ ਸੀ ਉਹਨਾਂ ਨਾਲ ਬੜਾ ਅੱਛਾ ਟਰੀਟ ਨਹੀਂ ਹੋ ਰਿਹਾ ਸੀ। ਆਲਰੇਡੀ ਗਦਰ ਮੂਵਮੈਂਟ ਸ਼ੁਰੂ ਹੋ ਗਈ ਸੀ। ਆਹ ਤੁਹਾਡੀ ਕਿਤਾਬ ਦੇ ਵਿੱਚ ਮੈਂ ਦੇਖਦਾ ਕਿ ਤੁਸੀਂ ਗਦਰ ਦੀ ਗੂੰਜ ਅਖਬਾਰ ਦੇ ਕੁਝ ਜਿਹੜੇ ਲਿਖਿਆ ਇਹਦੇ ਬਾਰੇ, ਗਦਰ ਦੀ ਗੂੰਜ ਅਖਬਾਰ ਦੀ ਪਿਕਚਰ ਲਾਈ ਹੈ ਤੇ ਨਾਲ ਜੋ ਲੋਕੀ ਉਹਨਾਂ ਨੂੰ ਸੱਚ ਦੀ ਪੁਕਾਰ ਕਹਿ ਕੇ ਕਵਿਤਾ ਦੇ ਰੂਪ ਦੇ ਵਿੱਚ ਗਦਰ ਦੀ ਗੂੰਜ ਅਖਬਾਰ ਹਿੰਦੁਸਤਾਨ ਨੂੰ ਭੇਜਦੇ ਸੀ ਇੱਥੇ ਨੂੰ। ਔਰ ਮੈਨੂੰ ਇਹ ਵੀ ਪਤਾ ਕਿ ਇਸ ਅਖਬਾਰ ਦੇ ਉੱਤੇ ਹਿੰਦੁਸਤਾਨ ਸਰਕਾਰ ਨੇ ਪਾਬੰਦੀ ਲਾਤੀ ਸੀ ਹਿੰਦੁਸਤਾਨ ਦੇ ਵਿੱਚ। ਇੱਕ ਪਾਸੇ ਤੁਸੀਂ ਕਹਿ ਰਹੇ ਆ ਕਿ ਪੰਜਾਬ ਦੇ ਵਿੱਚੋਂ 5 ਲੱਖ ਫੌਜੀ ਜਿਹੜਾ ਭਰਤੀ ਹੋ ਕੇ 1914 ਦੇ ਵਿੱਚ ਜੰਗ ਦੇ ਵਿੱਚ ਜੂਝਿਆ, ਪਰ ਲੋਕ ਤਾਂ ਇੱਥੇ ਖੁਸ਼ ਨਹੀਂ ਸੀ ਇਸ ਗੱਲ ਤੋਂ, ਕਿਉਂਕਿ ਉਹਨਾਂ ਨਾਲ ਟ੍ਰੀਟਮੈਂਟ ਚੰਗੀ ਨਹੀਂ ਹੋ ਰਹੀ ਸੀ। ਭਾਵੇਂ ਇੱਕ ਰਾਜ ਦੀ ਗੱਲ ਕਰ ਰਹੇ ਸੀ, ਭਾਵੇਂ ਉਹ ਆਸ਼ਵਾਸਨ ਦਵਾ ਰਹੇ ਸੀ ਕਿ ਤੁਸੀਂ ਬ੍ਰਿਟਿਸ਼ ਰਾਜ ਦੇ ਵਿੱਚ ਸਾਰੇ ਬਰਾਬਰ ਹੋ, ਪਰ ਜੋ ਕੁਝ ਸਾਡੇ ਲੋਕਾਂ ਦੇ 1914 ਦੇ ਵਿੱਚ ਜਿਹੜੇ ਹਿੰਦੁਸਤਾਨ ਤੋਂ ਇੱਥੇ ਚੱਲ ਕੇ ਆਏ ਸੀ ਉਹਨਾਂ ਦਾ ਵੋਟ ਰਾਈਟ ਵੀ ਸਟ੍ਰਿਪ ਹੋ ਰਿਹਾ ਸੀ ਤੇ ਕਾਮਾਗਾੜਾ ਮਰਦ ਇੰਸੀਡੈਂਟ ਤੇ ਕਿਸੇ ਨੂੰ ਜਾਣ ਪਛਾਣ ਦਾ ਮੁਤਾਜ ਨਹੀਂ। ਸਭ ਨੂੰ ਪਤਾ ਕਿ ਉਹ ਇਸ ਵਿਸ਼ਵਾਸ ਤੇ ਆਏ ਕਿ ਅਸੀਂ ਬ੍ਰਿਟਿਸ਼ ਰਾਜ ਦਾ ਹਿੱਸਾ ਆ। ਇੱਥੋਂ ਮੋੜ ਦਿੱਤੇ ਗਏ ਵੈਨਕੂਵਰ ਤੋਂ 300 ਬੰਦੇ, ਜੋ ਉਹਨਾਂ ਦੀ ਦੁਰਦਸ਼ਾ ਹਿੰਦੁਸਤਾਨ 'ਚ ਹੋਈ ਉਹ ਵੀ ਕਿਸੇ ਜਾਣਕਾਰੀ ਦਾ ਮੁਤਾਜ ਨਹੀਂ। ਇਹ ਦੋਨੋਂ ਚੀਜ਼ਾਂ ਤੁਸੀਂ ਕਿਸ ਤਰ੍ਹਾਂ ਕੰਪੇਅਰ ਕਰੋਗੇ, ਕਿਸ ਤਰ੍ਹਾਂ ਜਸਟੀਫਾਈ ਕਰੋਗੇ? So yes, Jagmohan, it's important to remember early Punjabi settlers on the west coast of North America faced immense hostilities and felt the British authorities were not doing enough to protect them, because they were essentially second-class citizens, in this country, and they were second-class citizens in India. They thought they were being treated like second-class citizens abroad. Politicians also in Canada had started to call Indians undesirables and in fact degenerates. So these international Punjabis, the Punjabis that had settled the west coast up in Vancouver, Bellingham, Astoria, down to San Francisco, these international Punjabis decided that the only solution to being treated unfairly abroad was to throw the British out of India completely. So there was a lot of propaganda. Gadadi Gunj I've included in the book because it has some very incendiary language, powerful language, also pulls at the heartstrings. So what happens here is you can see Punjabi soldiers are stuck now in between the call by the king, also using very emotional language, and the Gadarites who are already abroad and saying, this government is corrupt, they're not looking after us, so we should throw them out. So the soldiers are now stuck in the middle. And then equally the newspapers of Punjab are now starting to speak to having to fight for the empire, because that was what most Indian nationalists
at that time wanted. There was no concept of wanting, they did not want independence. They did not want to throw the British Raj out because they saw many benefits in the British Raj. So what they wanted was for India to be made equal to the dominions of Canada and Australia. India was a colony, and it didn't have all the rights that Canada and Australia had. So their argument was that if you are being treated badly abroad because you're second class, if we are now first class, same as the other countries, then you will be treated like first class abroad as well. So the argument for the Gadri argument basically fell on deaf ears on the soldiers, because soldiers are not politicians. Soldiers have to do what the government wants to do and what the government decrees. And in this case, the Indian nationalists were actually saying we should go to war, adopt responsibilities in the war, so then we can be rewarded after the war. So they thought the best way to get equality was to actually fight in the war, and the soldiers were told that India would be given more rights according to how well they performed. ਸੋ ਸਟੀਵ, ਤੁਸੀਂ ਜਿਹੜੇ ਰੇਡੀਓ ਦੇ ਸਰੋਤਿਆਂ ਨੂੰ ਇਹ ਦੱਸ ਰਹੇ ਹੋ ਵੀ ਕੁੱਲ ਮਿਲਾ ਕੇ ਜਦੋਂ ਗਦਰ ਦੀ ਗੂੰਜ ਅਖਬਾਰ ਇੱਕ ਪਾਸੇ ਨਿਕਲੀ, ਇੱਕ ਪਾਸੇ ਕਿੰਗ ਜੋਰਜ ਪੰਚਮ ਨੇ ਅਪੀਲ ਕੀਤੀ ਲੋਕਾਂ ਨੂੰ ਕਿ ਤੁਸੀਂ ਸਾਡੇ ਨਾਲ ਲੜਾਈ ਕਰੋ, ਤੇ ਦੂਜੇ ਪਾਸੇ ਜਿਹੜੇ ਲੋਕ ਉਸ ਵੇਲੇ ਬਾਹਰ ਅਰਲੀ ਸੈਟਲਰਸ ਹੋ ਚੁੱਕੇ ਸੀ, ਵੈਨਕੂਵਰ 'ਚ, ਸੈਨ ਫਰਾਂਸਿਸਕੋ 'ਚ, ਬੈਲਿੰਗਹਾਮ ਦੇ ਵਿੱਚ, ਉਹਨਾਂ ਨੇ ਦੇਖਿਆ ਵੀ ਸਾਡੇ ਨਾਲ ਇਹ ਬਰਾਬਰ ਦਾ ਸਲੂਕ ਨਹੀਂ ਕਰਦੇ, ਸਾਨੂੰ ਦੂਜੇ ਦਰਜੇ ਦੇ ਸ਼ਹਿਰੀ ਸਮਝਦੇ ਆ, ਤੇ ਉਹਨਾਂ ਦੀ ਇਹ ਵੀ ਅੰਡਰਸਟੈਂਡਿੰਗ ਸੀ ਵੀ ਅਸੀਂ ਤਾਂ ਹੀ ਸਾਡੇ ਨਾਲ ਇਹ ਸਲੂਕ ਹੋ ਰਿਹਾ ਕਿਉਂਕਿ ਅਸੀਂ ਆਜ਼ਾਦ ਨਹੀਂ ਹੈਗੇ ਜਾਂ ਸਾਡੇ ਕੋਲ ਉਹ ਹੱਕ ਨਹੀਂ ਹੈ ਜਿਹੜੇ ਬਾਕੀ ਦੇ ਡੋਮੀਨੀਅਨਸ ਦੇ ਕੋਲ ਹੈਗੇ ਆ। ਸੋ ਇਸ ਕਰਕੇ ਉਹਨਾਂ ਨੇ ਗਦਰ ਦੀ ਲਹਿਰ ਸ਼ੁਰੂ ਕੀਤੀ ਤਾਂ ਉਹ ਬੜੇ ਅਪਸੈਟ ਸੀ, ਇੱਕ ਬੜੀ ਜ਼ਬਰਦਸਤ ਲਹਿਰ ਸ਼ੁਰੂ ਕੀਤੀ। ਦੂਜੇ ਪਾਸੇ ਜਿਹੜੇ ਕਿੰਗ ਜੋਰਜ ਅਪੀਲ ਕਰ ਰਿਹਾ ਸੀ ਪੰਜਾਬ ਦੇ ਨੌਜਵਾਨਾਂ ਨੂੰ, ਲੋਕਾਂ ਨੂੰ, ਵੀ ਤੁਸੀਂ ਸਾਡੇ ਨਾਲ ਲੜਾਈ ਕਰੋ, ਤੇ ਤੁਸੀਂ ਇਹ ਦੱਸ ਰਹੇ ਹੋ ਕਿ ਲੋਕ ਵੰਡੇ ਹੋਏ ਸੀ ਕਿ ਉਹ ਗਦਰ ਨਾਲ ਰਲ ਜਾਂ ਉਹ ਫੌਜ ਵਿੱਚ ਭਰਤੀ ਹੋ ਗਏ ਲੜਨ। ਪਰ ਜਿਹੜੀ ਫੌਜੀਆਂ ਦੀ ਅੰਡਰਸਟੈਂਡਿੰਗ ਕੋਈ ਪੋਲੀਟੀਸ਼ੀਅਨ ਨਹੀਂ ਸੀਗੇ, ਤੇ ਇਹ ਪੂਰੇ ਗੋਰੀ ਸਰਕਾਰ ਵੱਲੋਂ ਆਸ਼ਵਾਸਨ ਦਿੱਤੇ ਗਏ ਵੀ ਤੁਸੀਂ ਸਾਡੇ ਨਾਲ ਜੰਗ ਵਿੱਚ ਸ਼ਾਮਲ ਹੋਵੋ, ਜੰਗ ਜਿੱਤਣ ਤੋਂ ਬਾਅਦ ਤੁਹਾਡੇ ਅਸੀਂ ਹੱਕ ਦੇਵਾਂਗੇ। ਉਸ ਵੇਲੇ ਇਹ ਵੀ ਗੱਲ ਚੱਲ ਰਹੀ ਸੀ ਕਿ ਹਿੰਦੁਸਤਾਨ ਨੂੰ ਡੋਮੀਨੀਅਨ ਬਣਾਇਆ ਜਾਵੇ, ਜਿਵੇਂ ਕੈਨੇਡਾ ਤੇ ਆਸਟ੍ਰੇਲੀਆ ਭਾਵੇਂ ਉਹ ਗ੍ਰੇਟ ਬ੍ਰਿਟਨ ਦੇ ਥੱਲੇ ਸੀ ਪਰ ਡੋਮੀਨੀਅਨ ਹੋਣ ਦੇ ਕਰਕੇ ਉਹ ਆਪਣੇ ਫੈਸਲੇ ਆਪ ਕਰ ਸਕਦੇ ਸੀ, ਜਦ ਕਿ ਜਿਹੜੀ ਇੰਡੀਆ ਸੀ ਉਹ ਕਾਲੋਨੀ ਸੀ, ਉਹ ਆਪਣੇ ਉਹਨੇ ਫੈਸਲਿਆਂ ਦੇ ਹੱਕ ਨਹੀਂ ਰੱਖਦੀ ਸੀ। ਤੇ ਇਸ ਤਰ੍ਹਾਂ ਜਿਹੜੇ ਸਿਪਾਹੀ ਸੀ ਉਹਨਾਂ ਨੇ ਉਹਨਾਂ ਦੀ ਅਪੀਲ ਨੂੰ ਮੰਨਿਆ, ਪਰ ਦੂਜੇ ਪਾਸੇ ਜਿਹੜੀ ਉਸ ਵੇਲੇ ਦੀ ਪੋਲੀਟੀਕਲ ਲੀਡਰਸ਼ਿਪ ਸੀ ਹਿੰਦੁਸਤਾਨ ਦੇ ਵਿੱਚ, ਉਹ ਵੀ ਹੱਲੇ ਪੂਰਨ ਸਵਰਾਜ ਦੀ ਮੰਗ ਨਹੀਂ ਕਰ ਰਹੀ ਸੀ, ਉਹ ਵੀ ਸਿਰਫ ਵੱਧ ਅਧਿਕਾਰਾਂ ਦੀ ਗੱਲ ਕਰ ਰਹੀ ਸੀ, ਉਹ ਵੀ ਵੱਧ ਰਿਆਇਤਾਂ ਦੀ ਗੱਲ ਆਈ ਸੀ, ਭਾਵੇਂ ਗਾਂਧੀ ਦੀ ਗੱਲ ਕਰ ਲਈਏ ਜਾਂ ਹੋਰ ਪੋਲੀਟੀਕਲ ਲੀਡਰਸ਼ਿਪ ਦੀ ਅਸੀਂ ਗੱਲ ਕਰ ਲਈਏ। ਸੋ ਪਰ ਸਟੀਵ ਜੀ, ਜਿਹੜਾ ਮੇਰਾ ਫਿਰ ਸਵਾਲ ਪੈਦਾ ਹੁੰਦਾ ਵੀ ਸ਼ੁਰੂ ਦੇ ਵਿੱਚ ਮੈਂ ਤੁਹਾਡੀ ਅਖਬਾਰ ਦੇ ਵਿੱਚ ਦੇਖ ਰਿਹਾ ਵੱਖਰੇ ਵੱਖਰੇ ਲੀਡਰਸ ਨੇ, ਵੱਖਰੇ ਵੱਖਰੇ ਜਿਹੜੇ ਥਾਵਾਂ ਵਿੱਚ ਅਪੀਲ ਹੈਗੀ। ਖਾਲਸਾ ਅਖਬਾਰ ਲਾਲਪੁਰ 14 ਅਗਸਤ ਦੀ, ਉਹਨਾਂ ਨੇ ਲਿਖਿਆ, ਜਰਮਨੀ may be proud of her superior land forces, but the imperial and Indian governments are so proud of their loyal Sikh subjects. Sikhs are ready to fight and shed their blood for King Emperor. The gravity of present crisis forbids our thoughts turning towards ill treatment of Sikhs in Canada and unpleasant speeches made by his honor Lieutenant Governor about the Sikh community. ਭਾਵੇਂ ਉਸ ਗੱਲ ਤੇ ਜਾਣਕਾਰੀ ਸੀ ਕਿ ਸਾਡੇ ਬੰਦਿਆਂ ਦੇ ਬਾਰੇ ਕੈਨੇਡਾ ਦੇ ਵਿੱਚ ਜਿਹੜੀਆਂ ਸਪੀਚਸ ਲਿਖੀਆਂ ਗਈਆਂ ਉਹ ਨਫ਼ਰਤੀ ਸਪੀਚਾਂ ਆ, ਜਿਹੜੀਆਂ ਨਫ਼ਰਤ ਭਰੀਆਂ ਗੱਲਾਂ ਕੀਤੀਆਂ ਗਈਆਂ, ਪਰ ਫਿਰ ਵੀ ਉਹ ਆਪਣੀ ਬਹਾਦਰੀ ਤੇ ਗਰਵ ਕਰਦੇ ਸੀ। ਭਾਵੇਂ ਜਰਮਨੀ ਦੀ ਫੌਜ ਸੁਪੀਰੀਅਰ ਸੀ, ਪਰ ਫਿਰ ਵੀ ਜਿਹੜਾ ਬਰਤਾਨੀਆ ਸਮਰਾਜ ਆ, ਕਿੰਗ ਜੋਰਜ ਪੰਚਮ ਆਪਣੇ ਬਹਾਦਰ ਸਿਪਾਹੀਆਂ ਤੇ ਪੰਜਾਬੀਆਂ ਤੇ ਖਾਸ ਕਰਕੇ ਸਿੱਖਾਂ ਤੇ ਮਾਣ ਕਰਦਾ ਸੀ ਕਿ ਉਹ ਲੜਨ ਮੰਨ ਲਈ ਤਿਆਰ ਆ, ਇਸ ਯੁੱਧ ਨੂੰ ਫਤਿਹ ਕਰਨਗੇ। ਤਾਂ ਇਹੀ ਸਮਝਦੇ ਸੀ ਕਿ ਇਹ ਯੁੱਧ ਦੇ ਵਿੱਚ ਅਸੀਂ ਲੜ ਕੇ ਜਿੰਨੀ ਬਹਾਦਰੀ ਦਿਖਾਵਾਂਗੇ ਉਨੀਆਂ ਰਿਆਇਤਾਂ ਸਾਡੇ ਹਿੰਦੁਸਤਾਨ ਦੇ ਲੋਕਾਂ ਨੂੰ ਮਿਲਣਗੀਆਂ। ਸੋ ਉਹਨਾਂ ਦੀ ਇਹ ਅੰਡਰਸਟੈਂਡਿੰਗ ਸੀ, ਪਰ ਫਿਰ ਵੀ ਉਹ ਇਸ ਆਸ਼ਵਾਸਨ ਤੇ ਆਏ। ਪਰ ਤੁਸੀਂ ਮੈਨੂੰ ਇਹ ਦੱਸੋ ਵੀ ਉਹ ਯੁੱਧ ਵਿੱਚ ਲੜਾਈ ਉਹਨਾਂ ਨੇ ਉਸ ਭਰੋਸੇ ਤੇ ਕੀਤੀ ਜਾਂ ਨਹੀਂ ਕੀਤੀ? Most certainly. They actually changed the course of history, and I'll explain how. The Punjabi Lahore Division, which had brigades from Jalandhar and Firozpur, were actually the first Indian army troops to arrive in France in September 1914. Now, this is 5 months before even the Canadians were landed in France. So immediately when they landed in France, they were sent to the front lines in Flanders.
And this Flanders is what we learn about in schools here in Canada. The poem, in Flanders Fields. So they were sent to the region of Flanders, which sits in between Belgium and France. And their first battle was a critical battle. It was a case of having to save the port of Calais. Now, if they didn't save the port of Calais, then the connection with Britain, the lifeline with Britain would have been cut, and basically the war would have come to an end immediately, and Germany would have won. So the first engagement the Punjabi Lahore division had was to try and save the port of Calais. And they did that successfully. And they also saved the British army from complete destruction. By the time the Indian army had arrived in September and October 1914, it was already decimated by 80%. So only 20% of British troops were left. So when the Punjabis arrived, they reinforced them and actually saved them from destruction. So this was a major turning point in the war, because Germany could have won at that point already in October and November of 1914. The war would have been over by Christmas. But instead, the Punjabis held the line, and they helped finish the line of trenches, which stays in place for the rest of the war for another 4 years. So it's because of them the line was completed from Switzerland to the French northern seaboard. So if they hadn't created that line of trenches, then there was a plan by the Germans to take Paris in 42 days, and they would have succeeded and the war would have ended. Now, the courage of Punjabis was also tested again 6 months later, when now they had to save Canada from defeat in its first war. And that battle is called the Second Battle of Ypres, and it happened in Flanders, and it happened in April 1915. And Punjabi troops were called to reinforce Canada in the middle of gas. Gas was used for the first time on Canadian troops, and as they were succumbing to the gas, it was Punjabi troops from the Lahore divisions, Jalandhar Brigade and the Firozpur Brigade, that actually supported Canada. Now, it's an interesting point that I want to make right now, is that this is then the same Qawm, the same families that were on the Komagata Maru. It is the same people that are now asked to defend Canada in its first battle in the First World War. A very important turning point. Now, beyond the Western Front, Indian troops fought magnificently, across many different sectors. They fought in, outside of France and Belgium. They fought in Turkey, East Africa, China, Syria, Palestine, and in Iraq. So by Christmas 1914, Indian troops had already secured the oil fields in Basra, without which the British war effort could not be run. At the same time, they successfully repulsed several Turkish attacks on the Suez Canal, which is another vital component of the supply lines of the war effort. And in 1915, in Gallipoli, Punjabi troops were amongst the first to land at the Anzac Cove, which is a huge part of Australian and Canadian history. And it was actually the Punjabi mountain batteries that provided cover fire for the Australians when they launched an amphibious invasion of Turkey. And, this is a moment that they celebrate every year as the founding of their nation. In 1917, the Indian Army took the first enemy capital city. They took Baghdad, and then they went on to take all of Iraq. By 1918, in Palestine, the forces there were joined by Indian cavalry from the Western Front, and other Indian infantry now poured in from Iraq and India. And what they did, they went on a major offensive, and in Palestine. And their first offensive action, was probably the last great cavalry charge in history, and they destroyed the Ottoman army. They captured Damascus, took 75,000 prisoners for the loss of only 5,000 men. And 4 days later, the Ottoman Empire surrendered. And then Germany, having lost its key ally, 11 days later, Germany surrendered, and that was the victory that was delivered to Britain. Steve ਜੀ, ਤੁਸੀਂ ਬੜੀ ਕਮਾਲ ਦੀ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕੀਤੀ ਹੈ
भी ये सानू बड़ी हैरत अंगेज करने वाली कहानी है कि सब तो पहला 1914 दे विच सितंबर दे विच जलंधर ब्रिगेड ते फिरोजपुर ब्रिगेड जिहड़ियां दो ब्रिगेड सीगियां आईयां ते आउंदियां सार ही इन्हां नूं फ्लैंडर्स विच भेज दित्ता। ये वो फ्लैंडर्स की गल आ जिहदी हमेशा ही कनेडियन लोग फ्लैंडर्स फील्ड दे पॉपी लाउंदे आ ते ओहदी असीं गलबात बाद दे विच करांगे। जिहड़ी फ्लैंडर्स दी जंग सीगी याइप्स दी वो सब तो इंपोर्टेंट जंग सी क्योंकि उस वेले जदों यह जलंधर ब्रिगेड उत्थे गई है 80% जिहड़ी ब्रिटिश आर्मी सी उस वेले उस इलाके दे डिस्ट्रॉय हो चुकी, सिर्फ 20% सिपाही बचे सी। उन्हां नूं बचाउण लई बड़ी घमासान दी वैस्टर्न जिहड़ी फ्रंट दे उत्ते युद्ध होई ते जिहड़ा जर्मन इन्वेजन नूं उत्थे बचा लिया। जे उस युद्ध दे विच जित जांदे ते पासा पलट जाना सी, इतिहास कुछ होर हुंदा। दुनिया ते अंग्रेजी दुनिया दे उत्ते जबान ना हुंदी बिजनेस दी, जर्मनी जबान हुंदी। इन्नी इंपोर्टेंट युद्ध सी, इन्ना इंपोर्टेंट मोर्चा सी जिहड़ा बन के रखिया जित्तिया किहनां ने? पंजाब दे जवानां ने। किहनां ने? जलंधर दे ब्रिगेड ने, लाहौर दे ब्रिगेड ने। इन्हां ही पिंडां दे, इन्हां ही शहरां दे लोग सी जिन्हां ने युद्ध दे विच कुर्बानी दिखाई अते और सूरमगतियां लड़े। उस सूरमे दुनिया दा इतिहास बदल दित्ता इस लड़ाई दे विच। सो स्टीव पुरेवाल जी जिहड़ी बहुत सारे लोग जिहड़े आ कनेडा दे लोग उन्हां नूं इह पता ही नहीं ते ईवन मैनूं भी पता नहीं जद तक तुसीं मैनूं मिले नहीं भी वर्ल्ड वार 1 दे विच कनेडा दे विच कनेडियन लोकां नूं इह पता नहीं सी कि पंजाबियां दी की रोल है। जिवें हुण अगले सैगमेंट जारी करांगे गलबात जिहड़ी कनेडा दे ते पंजाबी सिपाहियां ने किवें इकट्ठे होके दुनिया दा इतिहास बदलिया। कनेडा तां बाद विच गया, ये तां 5 महीने पहलां उत्थे लड़ाई बन के रखी। जे वो मोर्चाबंदी ना हुंदी ते उस तो पहलां कनेडा वालियां दे पहुंचण तो पहलां ही इस क्रिसमस तक जर्मनी ने 1914 दे विच लड़ाई फतेह कर लेनी सी, दुनिया दा इतिहास चेंज कर लेना सी। पर इन्हां ने युद्ध उस सूरमगति दे नाल युद्ध लड़े, रोकी रखे। ये जिहड़ी मसला ये तुसीं मैनूं दस रहे सी भी कनेडा दे सिपाही कनेडियन स्टोरी आ फ्लैंडर्स दी। फ्लैंडर्स दे विच लाहौर डिवीजन, जलंधर डिवीजन, लुधियाना डिवीजन ते कनेडा दे सिपाहियां ने इकट्ठे होकर किदां फतेह कीती। ये हैरिटेज आ कनेडा दी, ये हैरिटेज आ पंजाबियां दी जिहड़ी कि शेयर्ड हैरिटेज आ। सो मैं पुरेवाल साहब ये जिहड़ी शेयर्ड स्टोरी आ जिहड़ा दुनिया नूं इतिहास बदलण वालियां युद्धां दीयां कहाणीआं तुहाडे आउण वाले प्रोग्राम दे विच असीं शेयर करांगे। अज साडा समा हो गया और होर भी डिटेल पुरेवाल साहब ने दस्सियां जिन्हां नूं पंजाबी तर्जमा करके नहीं दस सकिया। तुहाडा सब दा इस प्रोग्राम सुणन दे लई बड़ा धन्नवाद। रेडियो इंडिया दी मैनेजमेंट दा ते सुखजीत जी दा तुहाडा बहुत बहुत धन्नवाद। असीं इस सैगमेंट नूं रिमेंबरेंस डे तक अगले हफ्ते इसे टाइम जारी रखांगे। अगले हफ्ते मिलदे हां अगले शुक्रवार। धन्नवाद, मेहरबानी। Thank you, Jagmohan, for having me. So I look forward to speaking to you next week. Right now, I'm going to leave a song with you, Fodji, completed by Bob Mann from Surrey, produced it, sung by Jelly Manjitpuri and Pushpinder Kaur. बड़ा सोहना लगदा ए बखरा रोब चमकदा चेहरा तेनू पुछे बलैतण वे फौजिया की मिशन दस तेरा तेनू पुछे बलैतण वे फौजिया की मिशन दस तेरा नहीं मैं शेर पंजाबी हां नी कुड़िए पंजाबण मां दा जाया अज विच परदेसां दे नहीं मैं जुल्म मिटावण आया अज विच परदेसां दे नहीं मैं जुल्म मिटावण आया इन्ना जुल्मी दर्दियां नूं इन्ना जुल्मी दर्दियां नूं मार के निर्दोषां नूं छडाउणा मेरा मिशन गोरीए नी तेरा देश आजाद कराउणा मेरा मिशन गोरीए नी तेरा देश आजाद कराउणा
ਦੂਰ ਤੀਵੀਆਂ ਤੋਂ ਰਹਿੰਦੇ ਦੂਰ ਤੀਵੀਆਂ ਤੋਂ ਫਕਰ ਭਗਤ ਸੂਰ ਮੈਦਾਨੀ ਮੋਹ ਮਾਇਆ ਤਿਆਗ ਕਨੀ ਦੇਣੀ ਪੈਂਦੀ ਏ ਕੁਰਬਾਨੀ ਮੋਹ ਮਾਇਆ ਤਿਆਗ ਕਨੀ ਦੇਣੀ ਪੈਂਦੀ ਏ ਕੁਰਬਾਨੀ ਛੱਡ ਬੀਵੀ ਬੱਚਿਆਂ ਨੂੰ ਬੀਵੀ ਬੱਚਿਆਂ ਮਾਪਿਆਂ ਨੂੰ ਮੈਂ ਛੱਡ ਕੇ ਘਰ ਤੇ ਜ਼ਮੀਨਾਂ ਆਇਆ ਸਾਨੂੰ ਧਰਮ ਹੇਤ ਮਰਨਾ ਸਾਡੇ ਗੁਰੂਆਂ ਨੇ ਸਿਖਾਇਆ ਸਾਨੂੰ ਧਰਮ ਹੇਤ ਮਰਨਾ ਸਾਡੇ ਗੁਰੂਆਂ ਨੇ ਸਿਖਾਇਆ ਤੈਨੂੰ ਪੁੱਛੇ ਬਲੈਤਣ ਵੇ ਫੌਜੀਆ ਕੀ ਇਹ ਮਿਸ਼ਨ ਦੱਸ ਤੇਰਾ ਮੇਰਾ ਮਿਸ਼ਨ ਗੋਰੀਏ ਨੀ ਤੇਰਾ ਦੇਸ਼ ਆਜ਼ਾਦ ਕਰਾਉਣਾ ਤੈਨੂੰ ਕੀ ਮਿਲੂਗਾ ਵੇ ਤੈਨੂੰ ਕੀ ਮਿਲੂਗਾ ਵੇ ਮਰ ਕੇ ਗੈਰਾਂ ਦੇ ਲਈ ਸੋਚੀ ਗਲ ਹਾਰ ਸ਼ਹੀਦਾਂ ਦੇ ਪਾ ਕੇ ਮੁੜ ਜਾਂਦੇ ਨੇ ਲੋਕੀ ਗਲ ਹਾਰ ਸ਼ਹੀਦਾਂ ਦੇ ਪਾ ਕੇ ਮੁੜ ਜਾਂਦੇ ਨੇ ਲੋਕੀ ਦੂਜਿਆਂ ਦੀ ਆਜ਼ਾਦੀ ਦੂਜਿਆਂ ਦੀ ਆਜ਼ਾਦੀ ਲਈ ਬੰਨੀ ਫਿਰਦਾ ਮੌਤ ਦਾ ਫੇਰਾ ਪੰਜਾਬ ਦਿਆ ਸ਼ੇਰਾਂ ਵੇ ਸੱਚੀ ਧਨ ਹੈ ਜਿਗਰਾ ਤੇਰਾ ਪੰਜਾਬੀ ਸ਼ੇਰਾਂ ਵੇ ਸੱਚੀ ਧਨ ਹੈ ਜਿਗਰਾ ਤੇਰਾ ਤੈਨੂੰ ਪੁੱਛੇ ਬਲੈਤਣ ਵੇ ਫੌਜੀਆ ਕੀ ਇਹ ਮਿਸ਼ਨ ਦੱਸ ਤੇਰਾ ਤੈਨੂੰ ਪੁੱਛੇ ਬਲੈਤਣ ਵੇ ਫੌਜੀਆ ਕੀ ਇਹ ਮਿਸ਼ਨ ਦੱਸ ਤੇਰਾ ਮੇਰਾ ਮਿਸ਼ਨ ਗੋਰੀਏ ਨੀ ਤੇਰਾ ਦੇਸ਼ ਆਜ਼ਾਦ ਕਰਾਉਣਾ ਇਹ ਮੌਤ ਸੂਰਮਿਆਂ ਦੀ ਇਹ ਮੌਤ ਸੂਰਮਿਆਂ ਦੀ ਨੀ ਚੱਲੀਏ ਗੱਦਾਰਾਂ ਨੂੰ ਨਹੀਂ ਆਉਂਦੀ ਇਹ ਕੌਮ ਸ਼ਹੀਦਾਂ ਦੀ ਨਹੀਂ ਉਹ ਜਣੇ ਖੜੇ ਨੂੰ ਚਾਹੁੰਦੀ ਇਹ ਕੌਮ ਸ਼ਹੀਦਾਂ ਦੀ ਨਹੀਂ ਉਹ ਜਣੇ ਖੜੇ ਨੂੰ ਚਾਹੁੰਦੀ ਦਿੱਲੀ ਮਨਜੀਤ ਪੂਰੀ ਦਿੱਲੀ ਮਨਜੀਤ